ਜਲੰਧਰ ਦੇ ਪਿੰਡ ਸਰਹਾਲ ਮੁੰਡੀ ਵਿਖੇ ਵਰਲਡ ਕੈਂਸਰ ਕੇਅਰ ਚੈਰੀਟੇਬਲ ਟਰੱਸਟ ਸੁਸਾਇਟੀ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਫ੍ਰੀ ਮੈਡੀਕਲ ਕੈਂਪ ਲਗਾਇਆ। ਇਸ ਮੌਕੇ ਲੋਕਾਂ ਨੂੰ ਕੈਂਸਰ ਦੇ ਬਾਰੇ ਜਾਣਕਾਰੀ ਵੀਡੀਓ ਡਾਕੂਮੈਂਟਰੀ ਰਾਹੀਂ ਦਿੱਤੀ ਗਈ ਅਤੇ ਕੈਂਸਰ ਦੀ ਜਾਂਚ ਲਈ ਮੁੰਡਲੇ ਟੈਸਟ ਵੀ ਕੀਤੇ ਗਏ। ਇਸ ਦੇ ਨਾਲ ਹੀ ਬਲਾਕ ਸੰਮਤੀ ਦੇ ਮੈਂਬਰ ਰਾਮ ਲੁਬਾਇਆ ਨੇ ਇਸ ਕੈਂਪ 'ਚ ਵੱਧ ਚੜ੍ਹ ਕੇ ਹਿੱਸਾ ਪਾਉਣ ਵਾਲੇ ਸੱਜਣ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕੈਨੇਡਾ ਤੋਂ ਆਏ ਹੋਏ ਹਨ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਦੇ ਹਨ। ਇਹ ਮੇਰਾ ਖਿਆਲ ਤੀਸਰਾ ਕੈਂਪ ਹੈ ਇਹਨਾਂ ਦਾ, ਪਹਿਲਾਂ ਤਾਰਪੁਰ ਵਿੱਚ ਹੋਇਆ, ਦੂਸਰਾ ਸਰਹਾਲ ਗਾਜੀਆਂ ਵਿੱਚ, ਤੀਜਾ ਸਰਹਾਲ ਨੂੰ ਵਿੱਚ ਕਰ ਰਹੇ ਹਨ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਇਸ ਕੈਂਪ ਵਿੱਚ ਫ੍ਰੀ ਕੈਂਪ ਆ, ਫ੍ਰੀ ਚੈੱਕਅਪ ਆ, ਔਰ ਫ੍ਰੀ ਦਵਾਈਆਂ ਆ, ਕੈਂਸਰ ਦੀ, ਦੰਦਾਂ ਦੀ, ਔਰ ਅੱਖਾਂ ਦੇ ਡਾਕਟਰ ਅਤੇ ਬਾਹਰ ਡਾਕਟਰ ਆਏ ਹੋਏ ਹਨ, ਸਾਰੀ ਟੀਮ ਆਈ ਹੋਈ ਆ। ਅਸੀਂ ਸਾਰੇ ਪਿੰਡ ਵੱਲੋਂ, ਜੋ ਪਿੰਡ ਦੇ ਗ੍ਰਾਮ ਪੰਚਾਇਤ ਸਰਹਾਲ ਜੀ ਵੱਲੋਂ, ਜੋ ਇਹਨਾਂ ਦੇ ਸਹਿਯੋਗੀ ਬੰਦੇ ਹੋਰ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰ ਰਹੇ ਜਿਨ੍ਹਾਂ ਨੇ ਇਸ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਸਹਿਯੋਗ ਦਿੱਤਾ। ਸਭ ਤੋਂ ਵੱਧ ਅਸੀਂ ਸਰਦਾਰ ਅਮਰਜੀਤ ਸਿੰਘ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਧੰਨਵਾਦੀ ਹਾਂ ਉਹਨਾਂ ਦੇ ਜਿਹੜੇ ਅਮਰਜੀਤ ਸਿੰਘ, ਸਰਦਾਰ ਅਮਰਜੀਤ ਸਿੰਘ, ਇਸਲਾ ਐਂਡ ਪਰਿਵਾਰ, ਜਿਨ੍ਹਾਂ ਨੇ ਇਹ ਕੈਂਪ ਲਵਾਇਆ ਕਿ ਜਿਹੜਾ ਕੈਂਪ ਹੈਗਾ ਇਹ ਕੈਂਸਰ ਵਾਸਤੇ, ਕੈਂਸਰ ਦੇ ਮਰੀਜ਼ਾਂ ਵਾਸਤੇ। ਇਹਨਾਂ ਦਾ ਹਰ ਸਾਲ ਇਹ ਸ਼ਲਾਘਾਯੋਗ ਕੰਮ ਹੈ ਜਿਹੜਾ ਇਹ ਕਰਵਾ ਰਹੇ ਨੇ, ਕਿਉਂਕਿ ਸਾਡੀਆਂ ਸਰਕਾਰਾਂ ਨੇ ਤਾਂ ਅੱਖਾਂ ਮੀਟੀਆਂ ਹੋਈਆਂ। ਸਰਕਾਰਾਂ ਨੂੰ ਨਹੀਂ ਪਤਾ ਪਬਲਿਕ ਨੂੰ ਕੀ ਚਾਹੀਦਾ, ਸਾਨੂੰ ਪਤਾ ਵੀ ਪਬਲਿਕ ਨੂੰ ਸਾਡੀਆਂ ਸਰਕਾਰਾਂ ਕੀ ਦਿੰਦੀਆਂ, ਕੈਨੇਡਾ ਵਗੈਰਾ ਦੀ। ਉਹ ਸਾਨੂੰ ਸਰਕਾਰਾਂ ਜਿਹੜੀਆਂ ਸਾਨੂੰ ਆਪਣੇ ਰੱਬ ਵਾਂਗੂ ਪੁੱਛਦੀਆਂ ਹਰੇਕ ਬੰਦੇ ਨੂੰ, ਅਤੇ ਇੱਥੇ ਸਰਕਾਰਾਂ ਸਾਡੀਆਂ ਵੋਟਾਂ ਤੱਕ ਸੀਮਤ ਆ, ਹੋਰ ਕੁਛ ਹੈ ਨਹੀਂ। ਸੋ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਕਿ ਇੱਦਾਂ ਦੇ ਕੈਂਪ ਲਗਵਾਏ ਜਾਣ ਔਰ ਪਬਲਿਕ ਨੂੰ ਨੰਬਰ ਵਨ ਰੱਖ ਕੇ ਆਪਣੇ ਕਾਰਜ ਕੀਤੇ ਜਾਣ। ਸੋ ਇਹਦੇ ਨਾਲ ਹੀ ਸਾਡੇ ਭਾਰਤ ਦੀ ਤਰੱਕੀ ਹੈ, ਖੁਸ਼ਹਾਲੀ ਹੈ ਅਤੇ ਬਾਕੀ ਸਾਰਾ ਕੁਛ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਪ੍ਰਵਾਨ ਕਰਨੀਆਂ ਆਈਆਂ ਸੰਗਤਾਂ ਦਾ ਧੰਨਵਾਦੀ ਹਾਂ, ਅਤੇ ਬਾਕੀ ਜਿਨ੍ਹਾਂ ਵੀਰਾਂ ਨੇ ਸਾਡੇ, ਮੇਰੇ ਭਤੀਜਿਆਂ ਨੇ ਕਰਵਾਇਆ, ਸਾਰੇ ਜ਼ਿਲ੍ਹਾ ਪਰਿਵਾਰ ਨੇ ਜਿੰਨੇ ਵੀ ਕਰਵਾਇਆ, ਜਿੰਨੇ ਵੀ ਆਏ ਨੇ, ਸਾਰਿਆਂ ਦੇ ਧੰਨਵਾਦੀਆਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਇਹੋ ਜਿਹਾ ਉਪਰਾਲੇ ਕਰਕੇ ਕੈਂਪ ਲਾਇਆ, ਤਾਂ ਕਿਉਂਕਿ ਜੋ ਭਿਆਨਕ ਬਿਮਾਰੀ ਹੈ ਇਹਦਾ ਅੰਤ ਪਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਜੀਤ ਕੌਰ, ਟੀਮ ਇੰਚਾਰਜ ਵਾਰਡ ਕੈਂਸਰ ਕੇਅਰ। ਅੱਜ ਸਾਡੀ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਸਰਦਾਰ ਅਮਰਜੀਤ ਸਿੰਘ ਬਿਸਲਾ ਦੇ ਸਹਿਯੋਗ ਦੇ ਨਾਲ ਅਤੇ ਪੰਚਾਇਤ, ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪਿੰਡ ਸਰਹਾਲ ਮੁੰਡੀ ਦੇ ਸਕੂਲ ਦੇ ਵਿੱਚ ਜਿਹੜਾ ਕੀ ਆ ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ ਚੱਲ ਰਿਹਾ ਹੈ। ਇਸ ਕੈਂਪ ਲਗਾਉਣ ਦਾ ਸਾਡਾ ਮੁੱਖ ਮਕਸਦ ਲੋਕਾਂ ਨੂੰ ਕੈਂਸਰ ਬਾਰੇ ਜਾਣਕਾਰੀ ਦੇਣਾ ਅਤੇ ਕੈਂਸਰ ਦੀ ਜਾਂਚ ਦੇ ਮੁੱਢਲੇ ਟੈਸਟ ਕਰਨਾ ਹੈ। ਕੈਂਸਰ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਇੱਥੇ ਲੀਫਲੈਟ ਡਿਸਟ੍ਰੀਬਿਊਟ ਕੀਤੇ ਜਾ ਰਹੇ, ਇਸ਼ਤਿਹਾਰ ਵੰਡੇ ਜਾ ਰਹੇ ਆ, ਨਾਲ ਦੀ ਨਾਲ ਇੱਕ ਫਿਲਮ ਦਿਖਾਈ ਜਾ ਰਹੀ ਹੈ, ਵੀਡੀਓ ਡਾਕੂਮੈਂਟਰੀ ਦਿਖਾਈ ਜਾ ਰਹੀ ਹੈ, ਜਿਹਦੇ ਵਿੱਚ ਕੈਂਸਰ ਦੇ, ਕੈਂਸਰ ਕੀ ਹੁੰਦਾ, ਕੀ ਇਹਦੇ ਲੱਛਣ ਹੁੰਦੇ ਆ, ਕਿਸ ਤਰ੍ਹਾਂ ਆਪਾਂ ਇਹ ਤੋਂ ਬਚਾਅ ਕਰ ਸਕਦੇ ਹਾਂ, ਆਪਾਂ ਨੂੰ ਕਿਸ ਤਰ੍ਹਾਂ ਦਾ ਖਾਣ ਪੀਣ ਜਿਹੜਾ ਕੀ ਆ ਖਾਣਾ ਚਾਹੀਦਾ, ਜਾਂ ਕੀ ਐਕਸਰਸਾਈਜ਼ ਕਰਨੀ ਚਾਹੀਦੀ ਆ। ਰੱਬ ਨਾ ਕਰੇ ਅਗਰ ਕਿਸੇ ਨੂੰ ਕੈਂਸਰ ਹੋ ਵੀ ਜਾਂਦਾ ਤਾਂ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਹੋਸਪਿਟਲਸ ਹੈਗੇ ਆ, ਜਾਂ ਪੰਜਾਬ ਗੌਰਮੈਂਟ ਹੋਰ ਸੰਸਥਾਵਾਂ ਤੁਹਾਡੀ ਕੀ ਵਿੱਤੀ ਸਹਾਇਤਾ ਕਰ ਰਹੀਆਂ ਨੇ, ਇਹ ਸਾਰਾ ਕੁਛ ਤੁਹਾਨੂੰ ਜਿਹੜਾ ਕੀ ਆ ਵੀਡੀਓ ਡਾਕੂਮੈਂਟਰੀ ਵਿੱਚ ਦਿਖਾਇਆ ਜਾਂਦਾ, ਐਕਸਪਲੇਨ ਕੀਤਾ ਜਾਂਦਾ। ਕਿਉਂਕਿ ਲੀਫਲੈਟ ਦੇ ਨਾਲ ਵੀਡੀਓ ਡਾਕੂਮੈਂਟਰੀ ਦਿਖਾਉਂਦਾ ਸਾਡਾ ਮਤਲਬ ਹੈਗਾ ਕਿ ਪੜ੍ਹੀ ਚੀਜ਼ ਕਈ ਵਾਰ ਲੋਕੀ ਭੁੱਲ ਜਾਂਦੇ ਆ, ਪਰ ਜਿਹੜੀ ਚੀਜ਼ ਆਪਾਂ ਅੱਖੀ ਦੇਖਦੇ ਹਾਂ, ਕੰਨੀ ਸੁਣਦੇ ਹਾਂ, ਉਹ ਆਪਾਂ ਭੁੱਲਦੇ ਨਹੀਂ ਹੈਗੇ। ਅਤੇ ਅੱਗੇ ਆਪਣਾ ਕਦੇ ਵੀ ਆਪਣੇ ਅੰਦਰ ਜਾਂ ਆਪਣੇ ਆਂਢ ਗੁਆਂਢ 'ਚ ਰਿਸ਼ਤੇਦਾਰੀ 'ਚ ਲੱਛਣ ਮਹਿਸੂਸ ਹੁੰਦੇ ਆ, ਤਾਂ ਆਪਾਂ ਉਸੇ ਟਾਈਮ ਆਪਣੇ ਜਿਹੜੇ ਡਾਕਟਰ ਨੂੰ ਦਿਖਾ ਸਕਦੇ ਹਾਂ ਅਤੇ ਕੈਂਸਰ ਵਰਗੀ ਬਿਮਾਰੀ ਤੋਂ ਬਚ ਸਕਦੇ ਹਾਂ।